बिस्मिल्लाहिर्रहमानिर्रहीम। अस्सलाम वालेकुम। तमाम दोस्तों ਨੂੰ ਰੈਕਸ ਕਿਚਨ ਵਿੱਚ खुश आमदीद। ਰੈਕਸ ਕਿਚਨ ਵਿੱਚ ਅੱਜ ਬਣੇਗਾ ਆੜੂ ਦਾ ਜੂਸ। ਆੜੂ ਮਿਹਦੇ ਔਰ ਜਿਗਰ ਵਾਸਤੇ ਬੜਾ ਮੁਫੀਦ ਹੈ। ਕਬਜ਼ ਵੀ ਨਹੀਂ ਹੋਣ ਦਿੰਦਾ। ਯਰਕਾਨ ਵਾਸਤੇ ਵੀ ਬੜਾ ਮੁਫੀਦ ਹੁੰਦਾ ਹੈ। ਵਜ਼ਨ ਨੂੰ ਘਟਾਉਣ 'ਚ ਬੜੀ ਮਦਦ ਕਰਦਾ ਹੈ। ਨਜ਼ਰ ਵਾਸਤੇ ਬੜਾ ਅੱਛਾ ਹੁੰਦਾ ਹੈ ਤੇ ਆੜੂ ਨਾਲ ਜਿਲਦ ਬੜੀ ਨਿਖਰ ਜਾਂਦੀ ਹੈ। ਗਰਮੀਆਂ ਦੇ ਮੌਸਮ ਦਾ ਬਿਹਤਰੀਨ ਫਲ ਹੈ। ਅੱਜ ਅਸੀਂ ਇਹਦਾ ਫਰੈਸ਼ ਜੂਸ ਬਣਾ ਰਹੇ ਹਾਂ, ਤਾਜ਼ਾ ਜੂਸ ਬਣਾ ਰਹੇ ਹਾਂ ਤੇ ਆਓ ਦੇਖਦੇ ਹਾਂ ਜੂਸ ਕਿਸ ਤਰ੍ਹਾਂ ਬਣਾਉਣਾ ਹੈ। ਆੜੂ ਨੂੰ ਕੱਟ ਲਓ। ਕੱਟ ਕੇ ਤੇ ਜੂਸਰ ਮਸ਼ੀਨ 'ਚ ਪਾਓ। ਨਾਲ ਇੱਕ ਕੱਪ ਚੀਨੀ ਦਾ ਪਾ ਦਿਓ ਤੇ ਥੋੜੀ ਜਿਹੀ ਬਰਫ਼ ਕੁੱਟ ਕੇ ਪਾ ਦਿਓ ਤਾਂ ਕਿ ਜੂਸ ਠੰਡਾ ਹੋ ਜਾਏ। ਤੇ ਨਾਲ 4 ਤੋਂ 5 ਗਲਾਸ ਪਾਣੀ ਦੇ ਪਾ ਦਿਓ। ਬਸ 2-3 ਮਿੰਟ ਇਹਨੂੰ ਤੁਸੀਂ ਗ੍ਰਾਈਂਡ ਕਰਨਾ ਹੈ। ਸਾਡਾ ਜੂਸ ਬਿਲਕੁਲ ਗ੍ਰਾਈਂਡ ਹੋ ਗਿਆ। ਹੁਣ ਇਸ ਨੂੰ ਕਿਸੇ ਬਰੀਕ ਕੱਪੜੇ ਨਾਲ ਭੁੰਨ ਲੈਂਦੇ ਹਾਂ। तो जूस साडा बिल्कुल तैयार हो गया। आड़ू का जूस बहुत ही टेस्टी होता है। आड़ू का फ्रैश जूस बनाने की बड़ी आसान रेसिपी है। जरूर ट्राई करो। वीडियो को लाइक और शेयर कर दो। बहुत शुक्रिया।